बिस्मिल्लाहिर्रहमानिर्रहीम अस्सलाम वालेकुम। ਅਸੀਂ ਅੱਜ ਬਣਾਉਣ ਲੱਗੇ ਆ ਦਹੀਂ ਭੱਲੇ ਤੇ ਉਹਦੇ ਵਾਸਤੇ ਸਾਨੂੰ ਚਾਹੀਦਾ ਨਮਕ, ਮਿੱਠਾ ਸੋਡਾ, ਜ਼ੀਰਾ ਤੇ ਥੋੜਾ ਜਿਹਾ ਮੈਦਾ। 2 ਕੱਪ ਮੈਦੇ ਦੇ ਨੇ ਔਰ 2 ਕੱਪ ਬੇਸਨ ਦੇ ਨੇ ਤੇ ਉਹਦੇ ਵਿੱਚ ਅਸੀਂ ਇੰਨਾ ਕੁ ਨਮਕ ਪਾ ਲਿਆ। ਠੀਕ ਹੈ, ਥੋੜਾ ਜਿਹਾ ਅਸੀਂ ਮਿੱਠਾ ਸੋਡਾ ਪਾ ਲਈਏ। ਠੀਕ ਹੈ, ਇਹ ਥੋੜਾ ਜਿਹਾ ਸੀ ਕਿ ਮੇਰੇ ਹਾਲ 2 ਚਮਚ ਨੇ ਭਰ ਕੇ ਇਹ ਅਸੀਂ ਮੈਦੇ ਦੇ ਪਾ ਲਾਂਗੇ। ਇਹਦੇ ਪਾਉਣ ਦੀ ਵਜ੍ਹਾ ਇਹ ਵੀ ਕਿ ਇਹਨਾਂ ਵਿੱਚ ਜਾਨ ਆ ਜਾਏਗੀ, ਕਿਉਂਕਿ ਜੇ ਅਗਰ ਖਾਲੀ ਮੈਦੇ ਦੇ ਬਣਾਵਾਂਗੇ ਨਾ ਤੇ ਜਦੋਂ ਅਸੀਂ ਪਾਣੀ 'ਚ ਪਾਵਾਂਗੇ ਨਾ ਫਿਰ ਪਾਣੀ 'ਚੋਂ ਵੀ ਨਿਕਲ ਆਉਣਗੀਆਂ ਤੇ ਜਦੋਂ ਅਸੀਂ ਪਾਵਾਂਗੇ ਨਾ ਫਿਰ ਦਹੀਂ ਦੇ ਵਿੱਚ ਉਦੋਂ ਫਿਰ ਇਹ ਸਾਰੀਆਂ ਜਿਹੜੀਆਂ ਨਾ ਮੈਲਟ ਜੀਆਂ ਹੋ ਜਾਂਦੀਆਂ ਨੇ, ਇੱਕ ਜਾਨ ਜਿਹਾ ਹੋ ਜਾਂਦਾ ਹੈ, ਉਹ ਫਿਰ ਅੱਛੀਆਂ ਨਹੀਂ ਲੱਗਦੀਆਂ। ਠੀਕ ਹੈ, ਹੁਣ ਮੈਂ ਪਾਣੀ ਇੱਥੋਂ ਹੀ ਲੈ ਲਵਾਂਗੀ। ਬਾਜ਼ਾਰ ਵਾਲੇ ਜਿਹੜੇ ਬਣਾਉਂਦੇ ਨੇ ਨਾ ਉਹ ਇੱਕ ਹਿੱਸਾ ਮੈਦਾ ਪਾਉਂਦੇ ਨੇ ਤੇ 3 ਹਿੱਸੇ ਜਿਹੜੇ ਨੇ ਨਾ ਉਹ ਪਾਉਂਦੇ ਨੇ। ਬਿਸਮਿਲ੍ਲਾਹ ਦਾ 3 ਹਿੱਸੇ ਜਿਹੜਾ ਨੇ ਨਾ ਉਹ ਮੈਦਾ ਪਾਉਂਦੇ ਨੇ ਤੇ ਕਈ ਜਿਹੜੇ ਨੇ ਜਿਹੜੇ ਆਂਦੇ ਨੇ ਅਸੀਂ ਬਹੁਤ ਅੱਛੀਆਂ ਨੇ ਉਹਨਾਂ ਦੀਆਂ ਅੱਧਾ ਮੈਦਾ ਤੇ ਅੱਧੇ ਜਿਹੜੇ ਨੇ ਨਾ ਬੇਸਨ ਹੁੰਦਾ ਹੈ। ਲੇਕਿਨ ਅਸੀਂ ਥੋੜਾ ਜਿਹਾ ਵਿੱਚ ਪਾਇਆ ਤਾਂ ਕਿ ਇਹਨਾਂ ਦੀ ਤੜ ਬਣ ਜੇ, ਜਾਨ ਆ ਜਾਂਦੀ ਇਹਦੇ ਵਿੱਚ, ਨਹੀਂ ਤੇ ਫਿਰ ਇਹ ਮੈਲਟ ਹੋ ਜਾਂਦੀਆਂ ਨੇ ਦਹੀਂ ਭੱਲੀਆਂ। ਉਹਨਾਂ ਦੀਆਂ ਵੇਖਿਆ ਦਹੀਂ ਭੱਲੀਆਂ ਤੁਸੀਂ 2 ਦਿਨ ਵੀ ਰੱਖ ਛੱਡੋ ਤਾਂ ਉਹ ਮੈਲਟ ਨਹੀਂ ਹੁੰਦੀਆਂ ਕਿਉਂਕਿ ਉਹ ਮੈਦਾ ਹੁੰਦਾ ਹੈ। ਤੇ ਇਹਦੇ ਵਿੱਚ ਥੋੜਾ ਜਿਹਾ ਜਿਹੜਾ ਨਾ ਉਹ ਪਾਣਾ ਜਿਹੜਾ ਲਾਜ਼ਮੀ ਹੈ। ਉਹ ਹੁਣੇ ਹੱਥ ਨਾਲ ਹੀ ਹੋਏਗਾ ਔਰ ਇਸ ਵੀ ਇਹਨਾਂ ਨੂੰ ਆਪ ਬਣਾਵਾਂਗੇ, ਚੁੱਲ੍ਹੇ ਤੇ ਆਪ ਬਣਾਵਾਂਗੇ। ਬਣਾ ਕੇ ਫਿਰ ਤੁਹਾਨੂੰ ਦਹੀਂ ਸਾਰਾ ਕੁਝ ਮਿਕਸ ਕਰਕੇ ਤੇ ਅਸੀਂ ਦਿਖਾਵਾਂਗੇ। ਇਹ ਖਾਸ ਜਿਹੜੀ ਰਮਜ਼ਾਨ ਦੀ ਰੈਸਪੀ ਇਹ ਹੋ ਗਿਆ, ਪਕੌੜੇ ਹੋ ਗਿਆ, ਇਹਦੇ ਬਗੈਰ ਤੇ ਲੋਕੀ ਰੋਜ਼ਾ ਹੀ ਨਹੀਂ ਇਫਤਾਰ ਕਰਦੇ ਜੀ। ਮੇਰੇ ਨਵਾਸੀ ਨੇ ਉਹ ਆਉਂਦੇ ਨੇ ਰੋਜ਼ਾ ਕੋਈ ਵੀ ਨਾ ਘਰ ਦੇ ਵਿੱਚ ਉਹਨਾਂ ਦਾ ਰੱਖੇ ਨਾ ਤਾਂ ਉਹ ਕਹਿੰਦੇ ਨੇ ਇਫਤਾਰੀ ਨਹੀਂ ਬਣਾਈ, ਇਫਤਾਰੀ ਨਹੀਂ ਬਣਾਈ, ਫਿਰ ਰੋਜ਼ਾ ਹੀ ਨਹੀਂ ਹੈ। ਰੋਜ਼ਾ ਨਹੀਂ ਤੇ ਇਫਤਾਰੀ ਨਹੀਂ ਜੀ ਬਣਾਈ, ਦੱਸ ਰੋਜ਼ਾ ਹੀ ਨਹੀਂ ਹੈ ਤੇ ਇਫਤਾਰੀ ਫਿਰ ਕਾਹਦੀ ਸੀ। ਇਹ ਤੇ ਹਾਲ ਹੈ ਲੋਕਾਂ ਦਾ, ਬੱਚਿਆਂ ਦਾ। ਚੰਗੀ ਤਰ੍ਹਾਂ ਨਾ ਇਹਨੂੰ ਜ਼ਰਾ ਅਸੀਂ ਫੈਂਟ ਲਾਂਗੇ। ਅਸੀਂ ਨਾ ਬਣਾਉਣੀਆਂ ਨੇ ਕਾਫੀ ਸਾਰੀਆਂ ਨਾ 2-3 ਕਿਲੋ 2 ਕਿਲੋ, ਕਿਉਂਕਿ ਇੰਨੀਆਂ ਸਾਡੀਆਂ ਲੱਗਦੀਆਂ ਨਹੀਂ, ਅਸੀਂ ਇਹਦੇ ਨਹੀਂ ਹੈ ਇਹਨਾਂ ਚੀਜ਼ਾਂ ਦੇ ਸ਼ੌਕੀਨ। ਅਸੀਂ ਤੁਹਾਨੂੰ ਇਫਤਾਰੀ ਵੀ ਸਹਿਰੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਲੇਕਿਨ ਅਸੀਂ ਇੱਕ ਟਾਈਮ ਤੇ ਇੱਕ ਚੀਜ਼ ਬਣਾਈ ਦੀ ਬਸ। ਅਸੀਂ ਨਹੀਂ ਇੰਨਾ ਕੁਛ ਕੇ ਸਾਰਾ ਕੁਛ ਢਿੱਡ 'ਚ ਪਾ ਲਓ ਅੱਜ ਹੀ, ਇੰਨਾ ਕੋਈ ਇਹਨਾਂ ਦਾ ਬੈਟਰ ਜਿਹੜਾ ਨਾ ਇਸ ਨਹੀਂ ਰੱਖਣਾ। ਇਹਦੇ ਵਿੱਚ ਅਸੀਂ ਪਾ ਲਾਂਗੇ, ਸਾਡੇ ਕੋਲ ਛਾਲਣੀ ਤੇ ਹੈ ਨਹੀਂ, ਤੇ ਇਹਦੇ ਵਿੱਚ ਪਾ ਕੇ ਅਸੀਂ ਤੁਹਾਨੂੰ ਕੱਢ ਕੇ ਖਾਵਾਂਗੇ। ਬੇਟਾ ਉਹਨਾਂ ਤੇਲ ਰੱਖ ਦੇ। ਚਲੋ ਜੀ, ਇੱਧਰ ਅਸੀਂ ਰੱਖ ਦਿੱਤਾ। ਇਹ ਸਾਡੀ ਪਕੌੜਿਆਂ ਵਾਲੀ ਹੈਗੀ, ਪਰ ਅੱਜ ਅਸੀਂ ਸਾਨੂੰ ਦੂਸਰੀ ਮਿਲ ਨਹੀਂ ਰਹੀ, ਅੱਜ ਅਸੀਂ ਇਹਦੇ ਵਿੱਚ ਹੀ ਬਣਾਵਾਂਗੇ। ਬਿਸਮਿल्लाहिर्रहमानिर्रहीम, बिस्मिल्लाहिर्रहमानिर्रहीम। ਸਾਰੇ ਵਿੱਚ ਡਿੱਗ ਪੈਣਾ ਸੀ। ਸਾਡੇ ਕੋਲ ਹੁਣ ਛਾਨਣੀ ਨਹੀਂ ਹੈਗੀ, ਅਸੀਂ ਹੁਣ ਇਹਦੇ ਕੋਲ ਹੀ ਕੰਮ ਲਿਆ ਹੈ। वीडियो चल रही बेटा, पट्टे ला दो। जलेबियां भी बनावांगे। देखो ये बन गई ने साड़ियाँ और इन्नियां खस्ता हुई ने, खड़कन नहीं है ना ये माशाल्लाह। जो असीं पानी च पावांगे ना तो इन्हां च जान रहेगी, मैल्ट नहीं होणगियां दही च पाया। तो
अगर जे बिल्कुल दूसरियां मैदे दी होंदियां ना तो फिर वो टुट जानियां सी। सारियां बना के तुहानूं हुण मिलने लो जी, बन गई साड़ियां सारियां। ਇਹ देखो ਇਹਨੂੰ ਅਸੀਂ ਹੁਣ सेफ भी कर सकते हैं जो ठंडियां हो वेखो खस्ता हो, लेकिन इन्हां च ये कि जरा जान आ गई है। ਇਹ ਵਿੱਚ 2-3 छोटे ਜਿਹੇ ਭੱਲੇ भी बना ਲੈਣੇ ਤਾਂ कि ਭੱਲੀਆਂ ਵਿੱਚ ਹੋ ਜਾਣ। ਇਹ ਹੁਣ ਅਸੀਂ 5 ਮਿੰਟ ਭੇਵਾਂਗੇ ਤੇ ਇਹਨਾਂ 'ਚ ਜਿੰਨਾ ਵੀ ਐਕਸਟਰਾ ਆਇਲ ਹੋਇਆ ਉਹ ਇਹਨਾਂ ਬਾਹਰ ਨਿਕਲ ਜਾਏਗਾ। ਘਰ ਦਾ ਇਹ ਫਾਇਦਾ ਹੈ। ਮਿਲਨੇ ਤੋਂ ਸਾਰਾ ਰਮਾਂਗੇ ਤਾਂ ਹੀ ਇਹ ਭੱਲੀਆਂ ਸੀ ਪਾ ਦਿੱਤੀਆਂ। बेटा बर्तन छोटा है। ये आलू, मिर्च की प्याज, चने, चने पा मिठी चटनी पा लिया। ग्रीन चटनी पाई हुई है। चाट मसाला, चुकला थोड़ा सारा ज़रा टेस्ट क्रीमी क्रीमी हो जाएगा, बहुत ही ज़्यादा टेस्ट है। बेटा 50 वाले पट्टे देते हैं, ठीक है। बस बस, और यकीन करो कि इन्ने मज़ेदार ने, तुसी खा के देखोगे ना, जब बना के ट्राई करोगे ना तो फिर तुहानूं पता चलेगा कि कितना मज़ेदार बनया घर का सारा समान। बस बस बस, बच्चों ने खाना तो उतो तो तुसी खा लिया जरा, थल्ले थल्ले बच्चे खा लेंगे, ठीक है। तो ऐसे लगता चटनी भी हैगी जनाब, जिन्हें पानी है लैदा पानी होर भी पई हुई है, ठीक है। तो अगर साढ़े चैनल ते नवे जे तुसी ते साढ़े चैनल सबसक्राइब करना, शेयर करना, लाइक करना। तो मिलांगे किसी होर बेहतरीन वीडियो दे नाल। अल्लाह हाफिज़, टाटा।